ਮੈਨੂੰ ਬਹੁਤ ਅਫਸੋਸ ਹੈ ਕਿ ਸਾਡੀ ਮਾਰਕੀਟ ਹੈ ਜਿਹੜੀ ਇਹਦੇ ਵਿੱਚ 6 ਮਹੀਨੇ ਬਾਅਦ ਕਤਲ ਹੋਇਆ ਹੈ। ਜਿਹੜਾ ਪਹਿਲਾ ਕਤਲ ਹੋਇਆ ਉਹਦੇ ਵਾਸਤੇ SHO ਸਾਹਿਬ ਨੇ ਬੜੀ ਕੋਸ਼ਿਸ਼ ਕੀਤੀ, ਲੇਕਿਨ ਮੇਰੇ ਖਿਆਲ ਬੰਦਾ ਕੋਈ ਨਹੀਂ ਪਕੜਨ ਹੋਇਆ। ਔਰ ਜਿਹੜਾ ਅੱਜ ਕਤਲ ਹੋਇਆ ਸਾਡਾ ਤਾਜਰ, ਉਹਨਾਂ ਦੇ 3 ਬੰਦੇ ਪਹਿਲਾਂ ਕਤਲ ਹੋ ਚੁੱਕੇ ਨੇ ਔਰ ਇੰਤਜ਼ਾਮੀਆਂ ਨੂੰ ਉਹਦਾ ਕੋਈ ਬਿਲਕੁਲ ਉਹਨਾਂ ਦੀ ਨਾਲ ਕੋਸ਼ਿਸ਼ ਨਹੀਂ ਕੀਤੀ ਹੈ। ਅਸੀਂ ਇਨਸ਼ਾਅੱਲਾ ਉਲ ਅਜ਼ੀਜ਼ ਤਮਾਮ ਮਾਰਕੀਟ ਦਾ ਕੋਈ ਵੀ ਆਦਮੀ ਜਿਹੜਾ ਉਹ ਦੁਕਾਨ ਨਹੀਂ ਖੋਲੇਗਾ, ਕਿਉਂਕਿ ਅੱਜ ਅਗਰ ਉਹਦੇ ਨਾਲ ਹੋਈ ਹੈ ਤਾਂ ਕੱਲ੍ਹ ਸਾਡੇ ਨਾਲ ਵੀ ਹੋ ਸਕਦੀ ਹੈ। ਇਹ ਸਾਨੂੰ ਲੋਕਾਂ ਨੂੰ ਇਤਫਾਕ ਨਾਲ ਚੱਲਣਾ ਪਵੇਗਾ। ਹਰ ਬੰਦਾ ਆਪਣੀ ਆਪਣੀ ਦੁਕਾਨ ਬੰਦ ਕਰੇ ਔਰ ਆਪਣਾ ਜੋ ਵੀ ਉਹਦੇ ਕੋਲ ਹੁੰਦੀ ਹੈ ਉਹ ਕਰੇ। ਅਸੀਂ ਇਨਸ਼ਾਅੱਲਾ ਉਹਨਾਂ ਦੇ ਨਾਲ ਹਾਂ, ਹਰ ਕਿਸਮ ਦੀ ਮਦਦ ਦੇਣ ਵਾਸਤੇ ਤਿਆਰ ਹਾਂ। ਔਰ ਇੰਤਜ਼ਾਮੀਆ ਜਿਹੜੀ ਹੈ ਉਹਨਾਂ ਅੱਗੇ ਅਪੀਲ ਕਰਦੇ ਹਾਂ, ਬਰਾਏ ਮਿਹਰਬਾਨੀ ਕਰਕੇ ਤੁਸੀਂ ਕੋਸ਼ਿਸ਼ ਕਰੋ, ਅਗਰ ਪੁਲਿਸ ਕਿਸੇ ਬੰਦੇ ਨੂੰ ਪਕੜਨਾ ਚਾਹੇ ਤਾਂ ਜ਼ਮੀਨ ਦੇ ਥੱਲਿਓਂ ਵੀ ਪਕੜ ਲੈਂਦੀ ਹੈ। ਤਾਂ ਮੈਂ ਉਹਨਾਂ ਅੱਗੇ ਅਪੀਲ ਕਰਾਂਗਾ, ਬਰਾਏ ਮਿਹਰਬਾਨੀ ਕਰਕੇ ਇਹ ਮੁਲਜ਼ਮ ਪਕੜੇ ਜਾਣ, ਵਰਨਾ ਅਸੀਂ ਮਾਰਕੀਟ ਬੰਦ ਰੱਖਾਂਗੇ। ਉਨੀ ਦੇਰ ਦੀ ਮਾਰਕੀਟ ਖੁੱਲੇਗੀ ਜਿੰਨੀ ਦੇਰ ਤੱਕ ਸਾਡਾ ਮੁਤਾਲਬਾ ਨਹੀਂ ਪੂਰਾ ਹੋਵੇਗਾ। ਅਸੀਂ ਅੱਗੇ ਅੱਜ ਤੁਹਾਡੀ ਪੁਲਿਸ ਦੇ ਨਾਲ ਕਦੇ ਕੋਈ ਐਸੀ ਗੱਲ ਨਹੀਂ ਕੀਤੀ ਹੈ, ਨਾ ਇਤਜਾਜ ਕੀਤਾ, ਬੰਦੇ ਕਤਲ ਹੋਏ ਨੇ, ਨਾ ਇਤਜਾਜ ਹੋਇਆ, ਨਾ ਉਹਨਾਂ ਨਾਲ ਕੋਈ ਜ਼ਿਆਦਤੀ ਕੀਤੀ ਹੈ, ਨਾ ਉਹਨਾਂ ਨਾਲ ਕੋਈ ਗੱਲ ਕੀਤੀ ਹੈ। ਹੁਣ ਸਦਮਾ ਹੋਇਆ ਸਾਨੂੰ ਕਿ 6 ਮਹੀਨੇ ਬਾਅਦ ਸਾਡਾ ਤਾਜਰ ਕਤਲ ਹੋਇਆ, ਅਤੇ ਫਿਰ ਵੀ ਅਗਰ ਨਾ ਪਕੜਨ ਤੇ ਫਿਰ ਅਸੀਂ ਇਤਜਾਜ਼ ਸਾਡਾ ਹੱਕ ਬਣਦਾ, ਅਸੀਂ ਕਰਾਂਗੇ। ਅਗਰ ਸਾਨੂੰ ਜੇਲ੍ਹਾਂ 'ਚ ਵੀ ਜਾਣਾ ਪਿਆ, ਮੈਂ ਆਪਣੀ ਵੀ ਗੱਲ ਕਰਦਾ, ਤਾਜਰਾਂ ਦੀ ਵੀ ਕਰਦਾ, ਸਭ ਦੀ ਪਹਿਲਾਂ ਮੈਂ ਜਾਵਾਂਗਾ ਔਰ ਆਪਣਾ ਮੇਰਾ ਜਿਹੜਾ ਕਿਰਦਾਰ ਹੈ ਮੈਂ ਇਨਸ਼ਾਅੱਲਾ ਪੂਰਾ ਕਰਾਂਗਾ। ਮੈਨੂੰ ਸਵਾਏ ਅੱਲਾਹ ਦੀ ਜ਼ਾਤ ਤੇ ਪਾਕ ਨੂੰ ਕਿਸੇ ਦਾ ਕੋਈ ਖੌਫ ਨਹੀਂ ਹੈ ਤੇ ਨਾ ਮੈਂ ਕਿਸੇ ਕੋਲ ਡਰਦਾ। ਔਰ ਦੁਆ ਕਰਨਾ ਕਿ ਅੱਲਾਹ ਤਾਲਾ ਜਿਹੜਾ ਬੰਦਾ ਸਾਡਾ ਕਤਲ ਹੋਇਆ ਉਹਨੂੰ ਜੰਨਤ ਉਲ ਫਰਦੋਸ ਜਗ੍ਹਾ ਮਿਲੇ ਔਰ ਜਿੰਨੇ ਵੀ ਤਾਜਰ ਹਜ਼ਰਾਤ ਨੇ ਉਹ ਆਪਣੇ ਜ਼ਮੀਰ ਨੂੰ ਜ਼ਿੰਦਾ ਕਰਨ। ਇਹ ਨਹੀਂ ਕਿ ਚੁੱਪ ਕਰਕੇ 2000 ਗੱਲਾਂ ਕਰਕੇ ਘਾਟ ਨੂੰ ਜਾਣ। ਪੂਰੇ ਸਾਰੇ ਤਾਜਰ ਜਿੰਨੇ ਵੀ ਹਨ, ਅਗਰ ਮੇਰੇ ਖਿਲਾਫ਼ ਕੋਈ ਬੰਦਾ ਹੈ ਤਾਂ ਮੈਂ ਉਹਨੂੰ ਵੀ ਉਹਦੇ ਅੱਗੇ ਵੀ ਅਪੀਲ ਕਰਾਂਗਾ।